ਅੱਜ ਇੱਥੇ ਉਗਰਾਹਾਂ ਤੇ ਸੰਯੁਕਤ ਕਿਸਾਨ ਮੋਰਚਾ ਦੋਨਾਂ ਦੀ ਜਿਹੜੀ ਹੈਗੀ ਹੈ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ, ਲੇਕਿਨ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਐਕਸਟਰਾ ਪੈਰਾਮਿਲਟਰੀ ਫੋਰਸਿਸ ਵੀ ਲਾਈ ਗਈ ਹੈ, ਜਿਹੜੇ ਅਧਿਕਾਰੀਆਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ ਕਿ ਚੰਡੀਗੜ੍ਹ ਪੁਲਿਸ ਦੇ ਨਾਲ ਨਾਲ ਪੰਜਾਬ ਪੁਲਿਸ ਵੀ ਇੱਥੇ ਜਿਹੜੀ ਲਾਈ ਗਈ ਹੈ, ਜਿਸ ਨੂੰ ਲੈ ਕੇ ਪੂਰਾ ਹਾਲਾਂਕਿ ਇਹਨਾਂ ਦੀ ਪੂਰੀ ਮੀਟਿੰਗ ਹੋਈ ਸੀ, ਪੂਰੀ ਮੀਟਿੰਗ ਤੋਂ ਬਾਅਦ ਕਾਫੀ ਚੀਜ਼ਾਂ ਨੂੰ ਲੈ ਕੇ ਸਹਿਮਤੀ ਜਿਹੜੀ ਹੈ ਉਹ ਬਣੀ ਹੈ। ਹਾਲਾਂਕਿ ਅੱਜ ਦੀ ਕਾਫੀ ਅਹਿਮ ਮੰਨੀ ਜਾ ਰਹੀ ਹੈ ਕਿਉਂਕਿ ਅੱਜ ਜਿਹੜਾ ਜਿਹੜਾ ਸੈਸ਼ਨ ਹੈ ਉਹਦੇ ਵੱਲ ਕੂਚ ਕਰਨਾ, ਲੇਕਿਨ ਉਸ ਤੋਂ ਪਹਿਲਾਂ ਕਈ ਮੀਟਿੰਗਸ ਦਾ ਜਿਹੜਾ ਦੌਰ ਹੈ ਉਹ ਕੀਤਾ ਜਾ ਰਿਹਾ। ਇਸ ਕਰਕੇ ਪੁਲਿਸ ਦੀ ਲਾਅ ਐਂਡ ਆਰਡਰ ਨੂੰ ਵੇਖਦੇ ਹੋਏ ਕਈ ਚੀਜ਼ਾਂ ਨੂੰ ਲੈ ਕੇ ਤਿਆਰੀਆਂ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਇੱਥੇ ਇੰਸਟੀਟਿਊਟ ਵੀ ਨੇ ਔਰ ਸਰਕਾਰੀ ਆਫਿਸਿਜ਼ ਵੀ ਨੇ, ਆਫਿਸਿਜ਼ ਨੇ, ਕਈ ਇਸ ਤਰ੍ਹਾਂ ਦੇ ਆਫਿਸਿਜ਼ ਨੇ। ਕਾਫੀ ਰਸ਼ ਤਾਂ ਪਹਿਲਾਂ ਹੀ ਹੁੰਦਾ, ਲੇਕਿਨ ਅੱਜ ਜਿਹੜਾ ਇਹ ਪ੍ਰੋਟੈਸਟ ਕਰਕੇ ਹੋਰ ਵੀ ਜਿਹੜਾ ਰਸ਼ ਹੈ ਉਹ ਜ਼ਰੂਰ ਵੇਖਣ ਨੂੰ ਮਿਲ ਰਿਹਾ, ਕਿਉਂਕਿ ਪੁਲਿਸ ਦੀ ਕਾਫੀ ਸਖਤੀ ਹੈ, ਪੁਲਿਸ ਦੀ ਪੂਰੀ ਫੋਰਸ ਇੱਥੇ ਲੱਗੀ ਹੋਈ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਜਿਹੜਾ ਉਹ ਖਰਾਬ ਨਾ ਹੋਵੇ। ਦੂਜੀ ਗੱਲ, ਇੱਥੇ ਬੱਸਿਸ ਜਿਹੜੀ ਲਾਈ ਹੋਈ ਹੈ ਕਿ ਜੇਕਰ ਉਹ ਕੂਚ ਕਰਦੇ ਹੈ ਤਾਂ ਉਹਨਾਂ ਨੂੰ ਨਾਲ ਦੇ ਨਾਲ ਹੀ ਹਿਰਾਸਤ ਦੇ ਵਿੱਚ ਲਿੱਤਾ ਜਾਵੇ। ਇਹ ਬੜਾ ਕਲੀਅਰ ਪੁਲਿਸ ਵੱਲੋਂ ਕਿਹਾ ਗਿਆ ਹੈ ਕਿ ਅੱਗੇ ਜਿਹੜਾ ਹੈਗਾ ਉਹ ਜਾਣ ਦੀ ਪਰਮਿਸ਼ਨ ਜਿਹੜੀ ਹੈ ਉਹ ਨਹੀਂ ਦਿੱਤੀ ਜਾਏਗੀ, ਲੇਕਿਨ ਹੁਣ ਕਿਸ ਤਰ੍ਹਾਂ ਦੀ ਸਹਿਮਤੀ ਬਣਦੀ ਹੈ, ਕਿਸ ਤਰ੍ਹਾਂ ਦੀ ਚੀਜ਼ਾਂ ਹੁੰਦੀ ਹੈ ਇਹ ਦੇਖਣਾ ਹੋਵੇਗਾ। ਇਹ ਤਾਂ ਹੋ ਗਈ ਰੋਡ ਦੀ ਗੱਲ, ਜਿਹੜੇ ਰੋਡ ਤੇ ਅਰੇਂਜਮੈਂਟ ਕੀਤੇ ਹੋਏ ਨੇ। ਹਾਲਾਂਕਿ ਚੰਡੀਗੜ੍ਹ ਪੁਲਿਸ ਦੇ ਨਾਲ ਨਾਲ ਪੰਜਾਬ ਪੁਲਿਸ ਵੀ ਇੱਥੇ ਪੂਰੀ ਲਾਈ ਗਈ ਹੈ। ਹੁਣ ਅੰਦਰ ਦੀ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਅੰਦਰ ਕਿਸ ਤਰ੍ਹਾਂ ਦੇ ਅਰੇਂਜਮੈਂਟਸ ਕਿਸਾਨਾਂ ਵੱਲੋਂ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਕੱਲ੍ਹ ਤੋਂ ਹੀ ਜਿਹੜੇ ਕਿਸਾਨ ਜਥੇਬੰਦੀ ਹੈ ਉਗਰਾਹਾ ਜਿਹੜਾ ਕਿਸਾਨ ਜਥੇਬੰਦੀ ਹੈ ਉਹਨਾਂ ਵੱਲੋਂ ਪੂਰਾ ਇੱਥੇ ਅਰੇਂਜਮੈਂਟਸ ਕਰ ਲਿੱਤੇ ਗਏ ਸੀਗੇ। ਕੱਲ ਅੱਜ ਵੀ ਇੱਥੇ ਪਹੁੰਚ ਰਹੇ ਨੇ ਹੋਰ ਕਿਸਾਨ ਜਥੇਬੰਦੀ, ਇੱਥੇ ਪਹੁੰਚ ਰਹੇ ਨੇ ਇੱਕ ਪਾਸੇ ਇੱਕ ਗਰਾਊਂਡ 'ਤੇ, ਕਿਉਂਕਿ ਦੋ ਗਰਾਊਂਡ ਨੇ ਜਿੱਥੇ ਇੱਕ ਪਾਸੇ ਉਗਰਾਹਾਂ ਅਤੇ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ, ਉਹਨਾਂ ਦੀ ਵੀ ਅੱਜ ਮਹਾਂਪੰਚਾਇਤ ਹੈ। ਉਹ ਦੂਜਾ ਗਰਾਊਂਡ ਹੈ, ਯਾਨੀ ਕਿ ਦੁਸ਼ਹਿਰਾ ਗਰਾਊਂਡ ਇਹ ਹੈ ਜਿੱਥੇ ਮੇਲਾ ਗਰਾਊਂਡ ਜਿਸ ਨੂੰ ਕਹਿੰਦੇ ਆ, ਇਹ ਅਸੀਂ ਮੌਜੂਦ ਜਿੱਥੇ ਹੈ ਉਗਰਾਹਾਂ ਦਾ। ਇਹ ਪੂਰਾ ਹੁਣ ਤਿਆਰੀਆਂ ਕੀਤੀ ਜਾ ਰਹੀਆਂ, ਥੋੜ੍ਹੀ ਦੇਰ ਤੱਕ ਇੱਥੇ ਜੋਗਿੰਦਰ ਸਿੰਘ ਉਗਰਾਹਾ ਵੀ ਪਹੁੰਚਾਂਗੇ, ਹਾਲਾਂਕਿ ਉਹਨਾਂ ਦੀ ਕਿਤੇ ਮੀਟਿੰਗ ਚੱਲ ਰਹੀ ਹੈ ਇਸ ਕਰਕੇ ਉਹ ਫਿਲਹਾਲ ਇੱਥੇ ਨਹੀਂ ਹੈ, ਲੇਕਿਨ ਉਹਨਾਂ ਦੀ ਜਿਹੜੇ ਉਹਨਾਂ ਦੇ ਜਿਹੜੇ ਸਾਥੀ ਹੈ ਕਿਸਾਨ ਜਥੇਬੰਦੀ ਦੇ ਜਿਹੜੇ ਕਿਸਾਨ ਨੇ ਉਹ ਇੱਥੇ ਪਹੁੰਚ ਕੇ ਪੂਰਾ ਅਰੇਂਜਮੈਂਟ ਜਿਹੜਾ ਹੈ ਉਹ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਦੁਪਹਿਰ ਤੱਕ ਦਾ ਇਹਨਾਂ ਦਾ ਪਲਾਨ ਹੈ ਕਿ ਕਿਸ ਤਰ੍ਹਾਂ ਅੱਗੇ ਜਿਹੜਾ ਕੂਚ ਕਰਨਾ ਹੈ, ਕਿਸ ਤਰ੍ਹਾਂ ਦੀ ਤਿਆਰੀ ਜਿਹੜੀ ਕਰਨੀ ਹੈ ਉਸ ਨੂੰ ਲੈ ਕੇ। ਹਾਲਾਂਕਿ ਸਵੇਰ ਦਾ ਸਮਾਂ ਪੂਰਾ ਜਿਹੜਾ ਰਾਤ ਦਾ ਵੀ ਜਿਹੜਾ ਦਿਖਾਇਆ ਸੀ ਤੁਹਾਨੂੰ, ਖਾਣ ਪੀਣ ਦਾ ਸਾਰੀ ਚੀਜ਼ਾਂ ਨੂੰ ਲੈ ਕੇ ਇੱਥੇ ਸਮਾਨ ਲੈ ਕੇ ਪਹੁੰਚੇ ਸੀਗੇ ਅਤੇ ਅੱਜ ਦਾ ਕਿਉਂਕਿ ਅੱਜ ਸੈਸ਼ਨ ਹੋਣ ਵਾਲਾ ਔਰ ਸੈਕਟਰ 34 ਦੇ ਵਿੱਚ ਅਸੀਂ ਮੌਜੂਦ ਹਾਂ। ਇੱਕ ਮੇਲਾ ਗਰਾਊਂਡ ਹੈ, ਦੂਜੇ ਪਾਸੇ ਜਿਹੜਾ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਗਰਾਊਂਡ ਹੈ ਉੱਥੇ ਦੀ ਸੰਯੁਕਤ ਕਿਸਾਨ ਮੋਰਚਾ ਦੀ ਹੈ। ਹਾਲਾਂਕਿ ਉਹ ਦੁਪਹਿਰ ਤੱਕ ਪਹੁੰਚਾਂਗੇ, ਦੁਪਹਿਰ ਤੱਕ ਉਹਨਾਂ ਦਾ ਪੂਰਾ ਉੱਥੇ ਮਹਾਂਪੰਚਾਇਤ ਹੋਣ ਵਾਲੀ ਹੈ, ਲੇਕਿਨ ਉਸ ਤੋਂ ਪਹਿਲਾਂ ਜੇ ਅਸੀਂ ਗੱਲ ਕਰ ਲਈਏ ਇੱਥੇ ਦੀ ਜਿਹੜੀ ਤਸਵੀਰਾਂ ਤੁਸੀਂ ਦੇਖ ਲਓ, ਇੱਥੇ ਜਿਹੜੇ ਕਿਸਾਨ ਪਹੁੰਚੇ ਹੋਏ ਨੇ ਔਰ ਕਾਫੀ ਸੰਖਿਆ ਹੁਣ ਵੱਧ ਚੁੱਕੀ ਹੈ, ਧੀਰੇ ਧੀਰੇ ਹੋਰ ਵੀ ਜਿਹੜੇ ਕਿਸਾਨ ਇੱਥੇ ਪਹੁੰਚ ਰਹੇ ਨੇ ਔਰ ਦੁਪਹਿਰ ਦਾ ਜਿਹੜਾ ਪਲੈਨਿੰਗ ਚੱਲ ਰਹੀ ਹੈ, ਹਾਲਾਂਕਿ ਇਹਨਾਂ ਦਾ ਕਹਿਣਾ ਹੈ ਕਿ ਪੂਰੀ ਗੱਲਬਾਤ ਕਰਕੇ ਮੀਟਿੰਗ ਕਰਨ ਤੋਂ ਬਾਅਦ ਹੀ ਅੱਗੇ ਦਾ ਜਿਹੜਾ ਪੂਰਾ ਇਹਨਾਂ ਦਾ ਹੋਏਗਾ। ਲੇਕਿਨ ਹੁਣ ਤਸਵੀਰਾਂ ਦੇਖ ਰਹੇ ਹੋ ਕਿ ਪੂਰੀ ਤਿਆਰੀਆਂ ਜਿਹੜੀ ਕੀਤੀ ਗਈ ਹੈ, ਹਾਲਾਂਕਿ ਪੁਲਿਸ ਦੇ ਅਧਿਕਾਰੀਆਂ ਇੱਥੇ ਪੂਰਾ ਸਵੇਰ ਦਾ ਬ੍ਰੇਕਫਾਸਟ ਜਿਹੜਾ ਹੈ ਉਹ ਕਰਦੇ ਨਜ਼ਰ ਆ ਰਹੇ ਨੇ ਔਰ ਪੂਰੀ ਤਿਆਰੀਆਂ ਜਿਹੜੀਆਂ ਉਹ ਕੀਤੀ ਜਾ ਰਹੀਆਂ। ਹਾਲਾਂਕਿ ਪੁਲਿਸ ਵੱਲੋਂ ਇੱਥੇ ਜ਼ਰੂਰ ਐਡਵਾਈਜ਼ਰੀ ਵੀ ਦਿੱਤੀ ਗਈ ਹੈ, ਜਿਹੜੀ ਸੜਕਾਂ ਇੱਥੇ ਹੁਣ ਥੋੜ੍ਹੀ ਦੇਰ ਤੱਕ ਪੂਰੇ ਰੋਡ ਜਿਹੜੇ ਆ ਇੱਧਰ ਦੇ ਸੈਕਟਰ 34 ਦੇ ਜਿੱਥੇ ਇਹ ਮੇਲਾ ਗਰਾਊਂਡ ਹੈ ਇੱਥੇ ਦੀ ਪੂਰੀ ਰੋਡ ਜਿਹੜੀ ਹੈ ਉਸ ਨੂੰ ਬਲੌਕ ਕੀਤਾ ਜਾਏਗਾ, ਪੁਲਿਸ ਵੱਲੋਂ ਆਵਾਜਾਈ ਇੱਥੇ ਬੰਦ ਕਰ ਦਿੱਤੀ ਜਾਏਗੀ, ਕਿਉਂਕਿ ਹੁਣ ਹੋਰ ਵੀ ਜਿਹੜਾ ਰਸ਼ ਹੈ, ਕਿਉਂਕਿ ਉਗਰਾਹਾਂ ਤਾਂ ਹੈ ਹੀ ਹੈ, ਦੂਜੇ ਪਾਸੇ ਕਿਸਾਨੀ ਜਿਹੜੇ ਸੰਯੁਕਤ ਕਿਸਾਨ ਮੋਰਚਾ ਦੇ ਕਿਸਾਨ ਜਥੇਬੰਦੀ ਹੈ ਉਹ ਵੀ ਇੱਥੇ ਪਹੁੰਚਣਾ ਸ਼ੁਰੂ ਹੋ ਰਹੇ। ਇਸ ਕਰਕੇ ਇੱਥੇ ਤਾਂ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਚੰਡੀਗੜ੍ਹ ਟ੍ਰੈਫਿਕ ਪੁਲਿਸ ਵੱਲੋਂ ਔਰ ਅਧਿਕਾਰੀਆਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਕਿਉਂਕਿ ਐਡਵਾਈਜ਼ਰੀ ਜਾਰੀ ਕਰਨ ਤੋਂ ਬਾਅਦ ਇਹ ਪੂਰਾ ਸੈਕਟਰ 34 ਜਿਹੜਾ ਉਹਨੂੰ ਚੌਕ ਕਰ ਦਿੱਤਾ ਜਾਏਗਾ, ਯਾਨੀ ਕਿ ਇੱਥੇ ਆਵਾਜਾਈ ਜਿਹੜੀ ਹੈ ਉਹ ਬੰਦ ਕਰ ਦਿੱਤੀ ਜਾਏਗੀ ਥੋੜ੍ਹੀ ਦੇਰ ਤੱਕ। ਹਾਲਾਂਕਿ ਅਜੇ ਇੰਸਟੀਟਿਊਟਸ ਨੇ, ਆਫਿਸਿਜ਼ ਨੇ, ਇਸ ਕਰਕੇ ਰੋਡ ਜਿਹੜਾ ਹੈ ਉਹ ਚਾਲੂ ਹੈ, ਲੇਕਿਨ ਥੋੜ੍ਹੀ ਦੇਰ ਤੱਕ ਇੱਥੇ ਰੋਡ ਜਿਹੜਾ ਉਹ ਬਲੌਕ ਕਰ ਦਿੱਤਾ ਜਾਏਗਾ। ਸੀਨੀਅਰ ਆਫਿਸਰ ਵੀ ਇੱਕ ਪਾਸੇ ਮੀਟਿੰਗ ਕਰਦੇ ਨਜ਼ਰ ਆ ਰਹੇ ਨੇ, ਹੁਣ ਵੀ ਮੀਟਿੰਗ ਚੱਲ ਰਹੀ ਹੈ।
SSP ਵੀ ਇੱਥੇ ਮੀਟਿੰਗ ਕਰਦੇ ਨਜ਼ਰ ਆ ਰਹੇ ਨੇ, ਕਿਤੇ ਜਿਹੜੀ ਅਫਸਰਾਂ ਦੇ ਨਾਲ ਮੀਟਿੰਗ ਹੋ ਰਹੀ ਹੈ, ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੀ ਵੀ ਮੀਟਿੰਗ ਜਿਹੜੀ ਹੈ ਉਹ ਲਗਾਤਾਰ ਜਾ ਰਹੀ ਹੈ। ਇਸ ਕਰਕੇ ਮਕਸਦ ਇਹੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਜਿਹੜਾ ਉਹ ਨਾ ਖਰਾਬ ਹੋਵੇ। ਦੂਜੀ ਗੱਲ, ਜਿਸ ਤਰ੍ਹਾਂ ਦਾ ਇਹਨਾਂ ਦਾ ਪੂਰਾ ਸਹਿਮਤੀ ਬਣੀ ਹੈ ਕਿ ਕਿਸ ਤਰ੍ਹਾਂ ਅਸੀਂ ਕਰਨਾ ਹੈ, ਕਿਸ ਤਰ੍ਹਾਂ ਅਸੀਂ ਪ੍ਰੋਟੈਸਟ ਕਰਨਾ ਹੈ, ਜੇਕਰ ਕੂਚ ਕਰਨਾ ਹੈ ਤਾਂ ਉਹ ਕਿਸ ਤਰ੍ਹਾਂ ਪੁਲਿਸ ਉਹਨਾਂ ਨੂੰ ਅੱਗੇ ਰੋਕਦੀ ਹੈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਜਿਹੜਾ ਹੈ ਪੁਲਿਸ ਵੱਲੋਂ ਪੂਰੀ ਪਹਿਲਾਂ ਵੀ ਮੀਟਿੰਗ ਹੋਈ ਹੈ ਤੇ ਦੁਬਾਰਾ ਤੋਂ ਵੀ ਇਸ ਤਰ੍ਹਾਂ ਮੀਟਿੰਗ ਜਿਹੜੀ ਹੈ ਉਹ ਹੁੰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਜੀ ਦੇਖੋ, ਬਿਲਕੁਲ ਪਹਿਲਾਂ ਹੀ ਸਹਿਮਤੀ ਜਿਹੜੀ ਬਣੀ ਸੀ ਔਰ ਗੱਲਬਾਤ ਹੋਈ ਸੀ ਕਿ ਬਿਲਕੁਲ 10 ਦੇ 11 ਲੋਕਾਂ ਦਾ ਵਫਦ ਹੀ ਜਿਹੜਾ ਵੀ ਉੱਥੇ ਜਾ ਕੇ ਆਪਣੇ ਮੰਗ ਪੱਤਰ ਜਾਂ ਆਪਣੀ ਜਿਹੜੀ ਗੱਲਬਾਤ ਕਰਨੀ ਹੈ, ਮੈਮੋਰੈਂਡਮ ਜਿਹੜਾ ਦੇਣਾ ਉਸ ਨੂੰ ਲੈ ਕੇ ਜਿਹੜਾ ਦਿੱਤਾ ਜਾਏਗਾ। ਇਹ ਪਹਿਲਾਂ ਹੀ ਸਹਿਮਤੀ ਜਿਹੜੀ ਬਣੀ ਸੀ ਔਰ ਪਹਿਲਾਂ ਹੀ ਗੱਲਬਾਤ ਹੋਈ ਸੀ। ਹੁਣ ਦੇਖਣਾ ਹੋਵੇਗਾ, ਕਿਉਂਕਿ 2 ਵਜੇ ਸੈਸ਼ਨ ਹੈ, ਅੱਜ ਪਹਿਲਾ ਦਿਨ ਹੈ, ਕਿਸ ਕਰਕੇ ਇਹਨਾਂ ਦੀ ਪਲੈਨਿੰਗ ਚੱਲ ਰਹੀ ਹੈ, ਕਿਸ ਤਰ੍ਹਾਂ ਦੀ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਉਹ ਪਲੈਨ ਕੀਤਾ ਜਾ ਰਿਹਾ, ਕਿਉਂਕਿ ਇਹ ਥੋੜ੍ਹੀ ਦੇਰ ਤੱਕ, ਕਿਉਂਕਿ ਹਜੇ ਇਹਨਾਂ ਦੀ ਵੀ ਜਿਹੜੇ ਜੋ ਉਗਰਾਹਾਂ ਨੇ, ਹੋਰ ਵੀ ਜਿਹੜੇ ਲੀਡਰਸ ਨੇ, ਉਹਨਾਂ ਦੀ ਮੀਟਿੰਗ ਇੱਕ ਪਾਸੇ ਚੱਲ ਰਹੀ ਹੈ, ਯਾਨੀ ਕਿ ਇੱਕ ਪਾਸੇ ਉਹਨਾਂ ਦੀ ਮੀਟਿੰਗ ਚੱਲ ਰਹੀ ਹੈ ਕਿ ਕਿਸ ਤਰ੍ਹਾਂ ਦੀ ਅਗਲੀ ਰਣਨੀਤੀ ਜਿਹੜੀ ਹੈ ਉਹ ਤਿਆਰ ਕੀਤੀ ਜਾ ਰਹੀ ਹੈ। ਪੂਰਾ ਸਟੇਜ ਵੀ ਬਣ ਰਿਹਾ, ਤਸਵੀਰਾਂ ਤੁਸੀਂ ਵੇਖੋ, ਪੂਰਾ ਸਟੇਜ ਤਿਆਰ ਕੀਤਾ ਜਾ ਰਿਹਾ, ਕਾਫੀ ਵੱਡਾ ਸਟੇਜ ਤਿਆਰ ਕੀਤਾ ਜਾ ਰਿਹਾ, ਕਿਉਂਕਿ 5 ਦਿਨਾਂ ਦਾ ਇਹਨਾਂ ਦਾ ਹੈਗਾ ਪੂਰਾ ਪ੍ਰੋਗਰਾਮ ਜਿਹੜਾ ਇਹਨਾਂ ਨੇ ਫਿਕਸ ਕੀਤਾ, ਜਿਹੜੀ ਇਹਨਾਂ ਦੀ ਪਰਮਿਸ਼ਨ ਜਿਹੜੀ ਇਹਨਾਂ ਨੂੰ ਮਿਲੀ ਹੈ, ਇਸ ਕਰਕੇ 5 ਦਿਨਾਂ ਦਾ ਇਹਨਾਂ ਦਾ ਪੂਰਾ ਇੱਕ ਪ੍ਰੋਗਰਾਮ ਫਿਕਸ ਹੋਇਆ। ਇੱਕ ਪਾਸੇ ਸੰਯੁਕਤ ਕਿਸਾਨ ਮੋਰਚਾ, ਦੂਜੇ ਗਰਾਊਂਡ ਦੇ ਵਿੱਚ, ਇੱਕ ਗਰਾਊਂਡ ਦੇ ਵਿੱਚ ਉਗਰਾਹਾਂ ਕਿਸਾਨ ਯੂਨੀਅਨ। ਹਾਲਾਂਕਿ ਅੱਜ ਪਹਿਲਾ ਦਿਨ ਹੈ ਸੈਸ਼ਨ ਦਾ ਔਰ ਜਿਸ ਤਰ੍ਹਾਂ ਦੀ ਸਹਿਮਤੀ ਜਾਂ ਫਿਰ ਜਿਸ ਤਰ੍ਹਾਂ ਦੀ ਚੀਜ਼ਾਂ ਹੋਈ ਹੈ ਉਸ ਨੂੰ ਦੇਖਣਾ ਅਹਿਮ ਹੋਵੇਗਾ ਕਿ ਕਿਸੇ ਤਰ੍ਹਾਂ ਦਾ ਕੋਈ ਤਕਰਾਰ ਨਾ ਹੋਵੇ, ਕਿਸੇ ਤਰ੍ਹਾਂ ਦੀ ਜਿਹੜੀ ਹੈਗੀ ਕੋਈ ਆਪਸ 'ਚ ਇਹਨਾਂ ਦਾ ਵਿਵਾਦ ਨਾ ਹੋਵੇ, ਕਿਉਂਕਿ ਪਹਿਲਾਂ ਕਈ ਵਾਰੀ ਮੀਟਿੰਗਸ ਦਾ ਦੌਰ ਜਿਹੜਾ ਉਹ ਚੱਲਿਆ, ਮੀਟਿੰਗਸ ਦਾ ਦੌਰ ਅਧਿਕਾਰੀਆਂ ਦੇ ਨਾਲ ਹੋਇਆ, ਇਹਨਾਂ ਦੇ ਜਿਹੜੇ ਕਿਸਾਨ ਜਥੇਬੰਦੀ ਦੇ ਲੀਡਰਸ ਨੇ ਉਹਨਾਂ ਦਾ ਕਾਫੀ ਮੀਟਿੰਗਸ ਦਾ ਦੌਰ ਚੱਲਿਆ, ਹੁਣ ਵੀ ਚੱਲ ਰਿਹਾ, ਹੁਣ ਵੀ ਅਧਿਕਾਰੀਆਂ ਦੀ ਜਿਹੜੀ ਮੀਟਿੰਗ ਹੈ ਉਹ ਲਗਾਤਾਰ ਜਾਰੀ ਹੈ। ਕਿਸ ਤਰ੍ਹਾਂ ਆਪਸੀ ਸਹਿਮਤੀ ਬਣਦੀ ਹੈ, ਕਿਸ ਤਰ੍ਹਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਲਗਾਤਾਰ ਕੰਟੀਨਿਊ ਜਿਹੜੀ ਹੈ ਉਹ ਮੀਟਿੰਗ ਚੱਲ ਰਹੀ ਹੈ ਸਰਬਜੋਤ। ਔਰ ਤਸਵੀਰਾਂ ਤੁਸੀਂ ਵੇਖੋ, ਸੈਕਟਰ 34 ਦੀ ਮੇਲੇ ਗਰਾਊਂਡ ਦੀਆਂ ਤਸਵੀਰਾਂ ਨੇ ਜਿੱਥੇ ਕਿਸਾਨ ਜਥੇਬੰਦੀਆਂ ਹੁਣ ਕਾਫੀ ਸੈਂਕੜੋ ਦੀ ਸੰਖਿਆ 'ਤੇ ਇੱਥੇ ਪਹੁੰਚ ਚੁੱਕੇ ਨੇ ਅਤੇ ਹੋਰ ਵੀ ਕਿਸਾਨ ਜਿਹੜੇ ਆ ਉਹ ਪੰਜਾਬ ਤੋਂ ਆਉਣਾ ਜਿਹੜਾ ਸ਼ੁਰੂ ਹੋ ਚੁੱਕੇ ਨੇ। ਇੱਕ ਪਾਸੇ ਉਗਰਾਹਾਂ ਅਤੇ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ, ਉਹਨਾਂ ਨੂੰ ਵੀ ਪਰਮਿਸ਼ਨ ਸੈਕਟਰ 34 ਦੇ ਵਿੱਚ ਹੋਈ ਹੈ।